मैं गुलजार सिंह गोगवानी सीनियर मीत प्रधान पंजाब किसान मजदूर संघर्ष कमेटी जोन तलवंडी। वीर जी असी इत्थे धरने ते बैठे हाँ, सरकार दा पिट स्यापा करदे हाँ क्योंकि भगवंत मान सरकार केजरीवाल दे थले चल रही आ ते बहुत ही घाण कर रही है पंजाब दे किसानां दा। आ नहरां दे थले तरपाल विछा के ते ये साडा जिन्ना पानी दा बहुत घाण कर रही है, पर असी ये कम नहीं चलन देना क्योंकि इन्हां नूं ये आ वी पंजाब दे विच केजरीवाल ने सरकार बना ली है ते हुण असी राजस्थान विच वी सरकार बना लईए, पर असी उन्हां वोटां दे लालच विच असी पंजाब दा घाण नहीं होण देवांगे। ये पानी नहरां दे थले जिहड़ा तरपाल मोटा विछा के साडे जिहड़ा कोई भोरा पानी दी सेम नेड़े जांदी आ वह बंद करना चाहुंदी आ, असी ये सरकार दा कम नहीं होण देवांगे। असी डट के दा विरोध करांगे, सानू धरने लाउणे पैण, सानू जेलां जाणा पवे, कुरबानी देनी पवे, असी देवांगे, पर सरकार दीआं चालां विच असी नहीं आवांगे। सरदार गुलजार सिंह जिहड़ी 5 अप्रैल दी जिहड़ी काल है, हाँ जी, जिहड़ा बहुत वड्डा इकट्ठ कीता जा रिहा है इहदे वल्लों, जां लखा सधाणा जी वी आ रहे आ, उह लखा सधाणा इत्थे मोर्चे दी अगवाई वी कर रहे आ, और जिहड़ा सतलुज मिसल उहनां वल्लों वी पराले कीते जा रहे आ, उहदे बारे तुसीं की कहना चाहोगे? असीं जी बहुत वध चढ़ के इत्थे इकट्ठ कर रहे आ, साडे वी संघर्ष कमेटी दे आगू सारे इत्थे पहुँच रहे आ, असीं बहुत वड्डा इकट्ठ करना इत्थे, सरकार नूं विखाउणा है कि असीं लोक तुहाडा रोस कर रहे हां। जी सत श्री अकाल जी, स्वागत है तुहाडा, तुहाडे अपने चैनल साडी धरती साडे लोक। अज असी पहुँचे हुए हाँ मुदकी मोर्चा जंग पाणियां दी, कल खुरद नहरां ते जिहड़ा मोर्चा लगा होया पाणियां नूं लै के, पाणियां दा मसला बड़ा गंभीर मसला, आने वाले 15 सालां दे विच जिहड़े माहिर दसदे आ कि पाणी इस धरती दे विचों खास तौर ते पंजाब दी गल करदे आ जिहड़ा पाणी पूरी तरह अलोप हो जाऊगा। सो अगली विश्व जंग जिहड़ी संसार जंग वह भी संभावना है प्रगट की जाती कि वह पानिया से जी लड़ी जाऊगी। सो मेरे नाल मिसल सतलुज तो वीर दविंदर सिंह जी और फाउंडर मैंबर राजपाल सिंह जी जुड़े आ। वीर जी वाहगुरू जी का खालसा वाहगुरू जी की फतेह। ये जिहड़ा इत्थे मोर्चा लगा हुआ काफ़ी देर तो मोर्चा लगा है, वीर जी इहदे बारे की कहना चाहोगे? देखो पहला जिवें तुसीं जिक्र किया अगली जंग पानिया तो शुरू होगी, असल विच केंद्र वल्लों पंजाब नाल जिहड़ी इह पाणियां दी लुट की गई है 1955 तो शुरू हो गई है, मतलब साढ़े नाल तो यह जंग अज तो 70 साल तो ही तकरीबन चल रही है। ठीक है जी। सो ये पानी पहला यह राजस्थान फीडर राही साडा बहुत वड्डे पद्धर से 8.5 मिलियन एकड़ फुट पानी लुट के राजस्थान नूं देता, जिहड़ा गैर संविधानक भी सी ते गैर सिधांतक भी सी रुपेरियन दे हिसाब नाल, तो हुण इन्हां नूं की आ हुण जिहड़ा पानी जा रहा सी हुण इस स्टेज ते आ गए, इन्हां नहरां चों कुछ पानी सिम के थले जांदा सी, हुण चाहुंदे आ वी जिहड़ा सिम के जा रहा वह भी असीं सिमण नहीं देणा, हुण इहनूं कंक्रीट करके नहर नूं दुबारा, तो ये हालांकि ये ब्रिक लाइनिंग हैगी है, कोई एड्डी नहर टुटी भी है नहीं कितों, उहनूं कंक्रीटीकरण करके नाल ही एक होर साजिश की आ भी, क्योंकि हुण पंजाब सचेत हो गया जदों नवीं नहर कढ़दे जिवें SYL दा रौला पै जांदा है ਤਾਂ ਇਹਨਾਂ ਨੇ ਪੋਲਿਸੀ ਵਰਤੀ ਵੀ ਪੁਰਾਣੀਆਂ ਨਹਿਰਾਂ 'ਚ ਹੀ ਪਾ ਕੇ ਲੈ ਜਾਓ, ਇਵੇਂ ਹੀ ਇਹਨਾਂ ਨੇ ਪਿੱਛੇ ਜੋ ਸ਼ਰਨਜੀਤ ਢਿੱਲੋਂ ਅਕਾਲੀਆਂ ਦੀ ਸਰਕਾਰ ਸੀ ਉਹਨਾਂ ਨੇ ਭਾਖੜਾ ਮੇਨ ਲਾਈਨ ਦੀਆਂ ਬੰਨੀਆਂ ਉੱਚੀਆਂ ਕਰਤੀਆਂ, ਇਹ ਬਹਾਨਾ ਬਣਾ ਕੇ ਜੀ ਨਹਿਰ ਦੇ ਥੱਲੇ ਗਾਵ ਜੰਮ ਗਈ ਆ, ਉਹ ਗਾਵ ਬਹਾਨਾ ਬਣਾ ਕੇ ਰਾਜਸਥਾਨ ਨੂੰ 1.5 ਮਿਲੀਅਨ ਏਕੜ ਫੁੱਟ ਪਾਣੀ ਹਰਿਆਣੇ ਨੂੰ ਉਦੋਂ ਦੇਤਾ, ਹੁਣ ਉਹੀ ਇਹਨਾਂ ਦੇ ਪੋਲਿਸੀ ਲੋਟ ਆਈ ਆ, ਹੁਣ ਇੱਥੇ ਵੀ ਇਹੀ ਕੰਮ ਕਰਨ ਲੱਗੇ ਆ, ਇਹਦੀ ਕੰਕਰੀਟੀਕਰਨ ਕਰਕੇ ਇੱਕ ਤੁਹਾਡਾ ਸਿਮਣੋਂ ਪਾਣੀ ਥੱਲੇ ਉਹ ਰੁਕ ਦੇਣਾ, ਦੂਜਾ ਇਹਨਾਂ ਦਾ ਇਹ ਵੀ ਇਹਦੀ ਕਪੈਸਿਟੀ ਵਧਾ ਦਈਏ ਵੀ ਕੰਕਰੀਟ ਕਰਨ ਨੂੰ, ਹੁਣ ਆਪਾਂ ਨੂੰ ਜੋ ਡਿਜ਼ਾਈਨ ਕਰਨੀ ਹੈ ਕੀ ਪਤਾ ਭੋਰਾ ਡੂੰਘੀ ਕਰ ਦੇਣ, ਜਾਂ ਵੇਖੋ ਕੰਕਰੀਟ ਦੇ ਵਿੱਚ ਦੀ ਜਿਹੜੀ ਇੰਨਾ ਸਾਫ਼ ਸਰਫੇਸ ਹੋ ਜਾਂਦਾ, ਜਿਵੇਂ ਪਾਈਪ ਲਾਈਨ ਵਿੱਚ ਦੀ ਪਾਣੀ ਕਿੰਨਾ ਚਲਾ ਜਾਂਦਾ, ਅਤੇ ਉਹੀ ਜੇ ਕੱਚਾ ਖਾਲਾ ਉਹਦੇ ਵਿੱਚ ਘੱਟ ਲੰਘਦਾ, ਇਹ ਉਸ ਤਰੀਕੇ ਨਾਲ ਉਹਨੂੰ ਮਜ਼ਬੂਤ ਕਰਕੇ ਸਾਡਾ 5-6 ਹਜ਼ਾਰ ਜਿਹੜਾ ਕਿਊਸਿਕ ਪਾਣੀ ਹੈ, ਪਹਿਲਾਂ ਦੇ ਵਿੱਚ ਦੀ 12-13 ਹਜ਼ਾਰ ਵਗਦਾ, ਹੁਣ ਇਹ 5-6 ਹਜ਼ਾਰ ਕਿਊਸਿਕ ਹੋਰ ਜਿਹੜੀ ਆਹ ਨਾਲ ਦੀ ਨਿੱਕੀ ਨਹਿਰ ਆ, ਮੈਂ ਅੰਦਾਜ਼ਾ ਦੱਸਾਂ ਵੀ ਜਿਹੜੀ ਸਾਡੀ ਸਰਹੰਦ ਫੀਡਰ ਹੈ ਨਾਲ ਵਾਲੀ, ਉਹਨਾਂ ਪਾਣੀ ਹੋਰ ਲੁੱਟਣ ਨੂੰ ਜਿਹੜੀ ਇਹ ਲਿਜਾ ਰਿਹਾ, ਉਹਨੂੰ ਅਸੀਂ ਰੋਕਣ ਵਾਸਤੇ ਇਹ ਜਿਹੜਾ ਮੋਰਚਾ ਲਾਇਆ ਜੀ। ਇਹ ਨਹਿਰਾਂ ਕਿਹੜੀਆਂ ਕਿਹੜੀਆਂ, ਆਪਾਂ ਨਹਿਰਾਂ ਜਿਵੇਂ ਆਪਾਂ ਰਾਜਸਥਾਨ ਫੀਡਰ ਦੀ ਗੱਲ ਕਰਦੇ ਹਾਂ ਜਾਂ ਹੋਰ ਨਹਿਰਾਂ 'ਤੇ ਵੀ ਕੰਕਰੀਟ ਪਾਇਆ ਜਾ ਰਿਹਾ ਕਿ ਜਾਂ ਇਹਨਾਂ ਨਹਿਰਾਂ 'ਤੇ ਹੀ? ਵੇਖੋ ਇੱਕ ਤਾਂ ਇਹਨਾਂ ਦੋਵਾਂ ਨੂੰ ਕੰਕਰੀਟ ਕਰਕੇ ਮੋਮਜਾਮਾ ਪਾਇਆ ਜਾ ਰਿਹਾ ਰਾਜਸਥਾਨ ਫੀਡਰ 'ਤੇ, ਠੀਕ ਹੈ ਜੀ। ਦੂਜਾ ਕੀ ਕਰ ਰਿਹਾ, ਜਿੰਨੀਆਂ ਛੋਟੀਆਂ ਸਾਡੀਆਂ ਕੱਸੀਆਂ ਵਗੈਰਾ ਉਹਨਾਂ ਨੂੰ ਨਾ ਇਹ ਕੰਕਰੀਟ ਕਰਨ ਦੇ ਨਾਂ 'ਤੇ ਉਹਨਾਂ ਨੂੰ ਭੀੜਾ ਕਰੀ ਜਾਂਦੇ ਆ, ਠੀਕ ਹੈ ਜੀ, ਬਹਾਨਾ ਇਹ ਦਿੰਦੇ ਆ ਜੀ ਭੀੜੀ ਕੱਸੀ ਪਾਣੀ, ਕਿਉਂਕਿ ਕੰਕਰੀਟ ਹੋ ਗਿਆ ਉਹਦੇ ਵਿੱਚ ਦੀ ਪਾਣੀ ਵੱਧ ਜਾ ਆਊਗਾ ਤਾਂ ਲੋੜ ਨਹੀਂ ਚੌੜੀ ਕੱਸੀ ਦੀ, ਇੱਥੇ ਇਹਨੂੰ ਭੀੜਾ ਨਹੀਂ ਕਰ ਰਹੇ, ਇੱਥੇ ਇਹਨੂੰ ਉਸੇ ਲੈਵਲ 'ਤੇ ਰੱਖ ਕੇ ਅਤੇ ਇਹਨੂੰ ਕੰਕਰੀਟ ਕੀਤਾ ਜਾ ਰਿਹਾ। ਸੋ ਮੇਨ ਜਿਹੜੀ ਲੜਾਈ ਆ ਇਹ ਆ ਵੀ ਜਿਹੜਾ ਪੰਜਾਬੋਂ ਬਾਹਰ ਪਾਣੀ ਜਾਂਦਾ ਜਿਹੜੀਆਂ ਕੱਸੀਆਂ ਹੈ ਉਹ ਅਸੀਂ ਆਉਂਦੇ ਵੀ ਉਹਦੇ ਭਾਂਡੇ ਭੀੜੇ ਨਾ ਕਰੋ, ਉਹਨਾਂ ਨੂੰ ਵੱਡੀਆਂ ਕਰੋ, ਜੇ ਪਾਣੀ ਸਾਡੇ ਕੋਲ ਜਦੋਂ ਵੱਧ ਹੁੰਦਾ ਮੋਗੇ ਵੱਡੇ ਹੋਣ ਅਤੇ ਪਾਣੀ ਪੂਰਾ ਪਹੁੰਚੇ,
ਤੇ ਇੱਥੇ ਹੁਣ ਜਿਹੜਾ ਇਹ ਪਾਣੀ ਵੱਧ ਲੁੱਟ ਕੇ ਲਿਜਾਣ ਦੀ ਇਹਨਾਂ ਦੀ ਜਿਹੜੀ ਸਾਜਿਸ਼ ਆ ਇਹ ਮਸਲਾ ਇੱਥੇ ਬਹੁਤ ਵੱਡਾ ਗੰਭੀਰ ਮਸਲਾ ਉਹ ਤੇ ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਇਹ ਮੋਰਚੇ ਤੇ ਲਾਮਬੰਦੀ ਹੋ ਰਹੀ ਆ ਤੇ ਇਹਦੇ ਬਾਬਤ ਹੀ ਕੱਲ ਨੂੰ ਇੱਕ ਵੱਡਾ ਇਕੱਠ ਵੀ ਸੱਦਿਆ ਜਾ ਰਿਹਾ 5 ਤਰੀਕ ਨੂੰ ਇਹ ਲੱਖਾ ਸਦਾਣਾ ਜੀ ਵੱਲੋਂ ਕਾਲੇ ਜਾਂ ਲੋਕਲ ਸਾਰੇ ਕਿ ਹੋਰ ਵੀ ਜਥੇਬੰਦੀਆਂ ਦੇਖੋ ਇਹ ਪਹਿਲਾਂ ਤਾਂ ਮਿਸਲ ਸਤਲੁਜ ਜਿਹੜੀ ਆਪਣੀ ਜਥੇਬੰਦੀ ਹੈ ਪਹਿਲੇ ਦਿਨ ਤੋਂ ਪਾਣੀਆਂ ਤੇ ਲੜ ਰਹੀ ਆ ਕਿੰਨਾ ਟਾਈਮ ਹੋ ਗਿਆ ਜਿੱਥੇ ਮੋਰਚੇ ਲੱਗੇ ਇਹ ਮੋਰਚਾ 15 ਮਾਰਚ ਤੋਂ ਲੱਗਾ ਇਦੋਂ ਪਹਿਲਾਂ ਵੀ ਆਪਾਂ ਇੱਕ 15 ਜਨਵਰੀ ਨੂੰ ਵੀ ਇਕੱਠ ਕੀਤਾ ਸੀਗਾ ਉਦੋਂ ਬਾਅਦ ਵੀ ਮੀਟਿੰਗਾਂ ਹੋਈਆਂ ਸਾਰੀਆਂ ਲੋਕਲ ਜਿਹੜੀਆਂ ਕਿਸਾਨ ਜਥੇਬੰਦੀਆਂ BKU ਖੋਸਾ BKU ਜਿਹੜੇ ਹੈਗੇ ਆ ਕ੍ਰਾਂਤੀਕਾਰੀ ਆ ਤੇ ਆਪਣੀਆਂ ਬਾਕੀ ਦੀਆਂ ਵੀ ਡਕਾਉਂਦਾ BKU ਤੇ ਮੁੱਢਲੇ ਤੌਰ 'ਤੇ ਮਤਲਬ ਜਿੰਨੀਆਂ ਵੀ ਜਥੇਬੰਦੀਆਂ ਕਿਸਾਨੀ ਵਾਲੀਆਂ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਉਹ ਸਾਰੀਆਂ ਸਾਡਾ ਸਹਿਯੋਗ ਕਰ ਰਹੀਆਂ ਕੁਛ ਦਾ ਮੇਰੇ ਤੋਂ ਨਾਮ ਵਿਸਰ ਸਕਦਾ ਮੈਂ ਤੇ ਸਾਰੀਆਂ ਸਾਡੇ ਸਹਿਯੋਗ 'ਚ ਹੈਗੀਆਂ ਅਤੇ ਇਹ ਮਤਲਬ ਲਗਾਤਾਰਤਾ ਦੇ ਵਿੱਚ ਜਿਹੜਾ 15 ਮਾਰਚ ਤੋਂ ਬਾਅਦ ਇੱਥੇ ਮੋਰਚਾ ਲਾਇਆ ਗਿਆ ਕਿਉਂਕਿ ਪਹਿਲਾਂ ਮੰਗ ਪੱਤਰ ਵੀ ਦਿੱਤੇ ਗਏ ਸਰਕਾਰਾਂ ਨੂੰ ਉਹਨਾਂ ਨੇ ਉਹ ਗਲਤ ਕੰਨ 'ਤੇ ਜੂ ਨਹੀਂ ਸਰਕੀ ਫਿਰ ਮਜਬੂਰੀ ਵੱਸ ਫਿਰ ਹੋਰ ਹੱਲ ਕੀ ਹੁੰਦਾ ਫਿਰ ਇਹੀ ਆ ਵੀ ਇੱਥੇ ਜਿਹੜਾ ਮੋਰਚਾ 'ਤੇ ਬੈਠੇ ਜਿਹੜੇ ਕੱਲ੍ਹ ਦੀ ਕਾਲੇ ਲੱਖਾ ਸਦਾਣਾ ਵੱਲੋਂ ਜਾਂ ਲੋਕਲ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਜਾਂ ਇੱਥੇ ਮਿਸਲ ਸਤਲੁਜ ਦੀ ਆਪਾਂ ਗੱਲ ਕਰਦੇ ਹਾਂ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਜਿਹੜੇ ਸੁਣਨ ਵਾਲਿਆਂ ਨੂੰ ਜਾਂ ਕੱਲ੍ਹ ਨੂੰ ਜਿਹੜੇ ਆਉਣ ਵਾਲੇ ਸਾਡੇ ਨੌਜਵਾਨ? ਹਾਂਜੀ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਦੇਖੋ ਪੰਜਾਬ ਦੇ ਪਾਣੀਆਂ ਦਾ ਮਸਲਾ ਬਹੁਤ ਗੰਭੀਰ ਆ ਪਹਿਲਾਂ ਹੀ ਸਾਡਾ ਬਹੁਤ ਪਾਣੀ ਮਤਲਬ ਤਕਰੀਬਨ ਅੱਧਾ ਪਾਣੀ ਸਾਡੇ ਕੋਲ 30 ਮਿਲੀਅਨ ਏਕੜ ਫੁੱਟ ਪਾਣੀ ਆ ਪੰਜਾਬ ਕੋਲ ਉਹ 'ਚੋਂ ਅੱਧ ਤੋਂ ਵੱਧ ਲੁੱਟਿਆ ਗਿਆ ਹੁਣ ਪੰਜਾਬ ਕੋਲ ਸਿਰਫ 12-13 ਮਿਲੀਅਨ ਏਕੜ ਫੁੱਟ ਪਾਣੀ ਰਹਿ ਜਾਂਦਾ ਤਾਂ ਇਹ ਹੋਰ ਨਹਿਰ ਰਾਹੀਂ ਇਹਦੇ ਰਾਹੀਂ 3-4 ਮਿਲੀਅਨ ਏਕੜ ਫੁੱਟ ਹੋਰ ਲੁੱਟ ਕੇ ਲਿਜਾਣ ਦੀ ਉਹਨਾਂ ਦੀ ਸਾਜਿਸ਼ ਆ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਨੂੰ 5 ਤਰੀਕ ਨੂੰ ਵੱਡੇ ਪੱਧਰ 'ਤੇ ਆਪਾਂ ਘੱਲ ਖੁਰਦ ਪੁਲਾਂ ਦੇ ਉੱਤੇ ਜਿਹੜਾ ਮੋਰਚਾ ਲੱਗਾ ਉਹ 'ਚ ਸ਼ਾਮਿਲ ਹੋ ਕੇ ਸਰਕਾਰ ਨੂੰ ਸੁਨੇਹਾ ਦਈਏ ਕਿ ਪੰਜਾਬ ਹੁਣ ਜਾਗਰੂਕ ਹੋ ਗਿਆ ਹੁਣ ਉਹ ਹੋਰ ਪਾਣੀ ਦੀ ਲੁੱਟ ਬਰਦਾਸ਼ਤ ਨਹੀਂ ਕਰੇਗਾ ਸੋ ਧੰਨਵਾਦ ਵੀਰ ਜੀ ਧੰਨਵਾਦ ਸੋ ਮੇਰੇ ਨਾਲ ਮਿਸਲ ਸਤਲੁਜ ਤੋਂ ਫਾਊਂਡਰ ਮੈਂਬਰ ਰਾਜਪਾਲ ਸਿੰਘ ਜੀ ਜੁੜੇ ਆ ਵੀਰ ਜੀ ਜਿਹੜਾ ਇੱਥੇ ਮੋਰਚਾ ਲੱਗਾ ਹੋਇਆ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਵੈਸੇ ਤੁਹਾਨੂੰ ਦਵਿੰਦਰ ਸਿੰਘ ਸੇਖ ਹੋਰਾਂ ਨੇ ਦੱਸ ਹੀ ਦਿੱਤਾ ਹੈ ਕਿ ਅਸੀਂ ਪਿਛਲੇ ਮਤਲਬ ਕਿ 6-7 ਮਹੀਨਿਆਂ ਤੋਂ ਲਗਾਤਾਰ ਮਿਸਲ ਸਤਲੁਜ ਦੀ ਜਦੋਂ ਤੋਂ ਹੋਂਦ ਆਈ ਹੈ ਸਾਡਾ ਮੁੱਖ ਮੰਤਵ ਹੀ ਪਾਣੀਆਂ ਅਤੇ ਵਾਤਾਵਰਨ ਨੂੰ ਲੈ ਕੇ ਹੈ ਨਾ ਅਤੇ ਪਾਣੀਆਂ ਦੀ ਲੜਾਈ ਅਸੀਂ ਲੜ ਰਹੇ ਹਾਂ ਅਸੀਂ ਦਰਿਆਈ ਪਾਣੀਆਂ ਦੀ ਲੜਾਈ ਨੂੰ ਸ਼ੁਰੂ ਕਰਨ ਵਾਸਤੇ ਪਹਿਲਾਂ 15 ਜਨਵਰੀ ਨੂੰ ਇਹਨਾਂ ਨਹਿਰਾਂ ਦੇ ਉੱਪਰ ਹੀ ਇੱਕ ਵੱਡਾ ਇਕੱਠ ਰੱਖਿਆ ਸੀ ਇਹਦੇ ਵਿੱਚ ਬਕਾਇਦਾ ਮਤੇ ਪਾਸ ਕੀਤੇ ਗਏ ਅਤੇ ਅਸੀਂ ਇਹ ਉਹਦੇ ਵਿੱਚ ਇੱਕ ਮਤਾ ਇਹ ਵੀ ਪਾਸ ਕੀਤਾ ਸੀ ਕਿ ਪੰਜਾਬ ਦੇ ਦਰਿਆਈ ਪਾਣੀਆਂ ਦਾ ਵਾਹਿਦ ਕੁਦਰਤੀ ਮਾਲਕ ਆ ਜਿਹੜਾ ਉਹ ਪੰਜਾਬ ਹੈ ਕਿਸੇ ਹੋਰ ਦੀ ਕੋਈ ਮਾਲਕੀ ਨਹੀਂ ਬਣਦੀ ਸੋ ਪੰਜਾਬ ਦੇ ਦਰਿਆਈ ਪਾਣੀਆਂ ਦੇ ਫੈਸਲੇ ਆ ਜਿਹੜੇ ਉਹ ਪੰਜਾਬ ਹੀ ਕਰੇਗਾ ਜਦਕਿ ਹੁਣ ਤੱਕ ਪਿਛਲੇ 70 ਸਾਲ ਤੋਂ ਲਗਾਤਾਰ ਸਾਡੇ ਨਾਲ ਇਸ ਪੱਖੋਂ ਧੱਕਾ ਹੁੰਦਾ ਆਇਆ ਕਿ ਪੰਜਾਬ ਦੇ ਦਰਿਆਈ ਪਾਣੀਆਂ ਦਾ ਫੈਸਲਾ ਸੈਂਟਰ ਸਰਕਾਰ ਕਰਦਾ ਰਹੇ ਜਦਕਿ ਉਹ ਗੈਰ ਕੁਦਰਤੀ ਵੀ ਹੈ ਅਤੇ ਗੈਰ ਸਿਧਾਂਤਕ ਔਰ ਗੈਰ ਸੰਵਿਧਾਨਿਕਤਾ ਹੈ ਆਪਾਂ ਮੋਟੇ ਰੂਪ 'ਚ ਗੱਲ ਕਰੀਏ ਪੰਜਾਬ ਜਿਹੜਾ ਕਰੀਬਨ ਦੇ 70% 80% ਇੱਥੇ ਖੇਤੀ ਹੁੰਦੀ ਹੈ ਮਤਲਬ ਕਿ ਪਾਣੀ ਦੀ ਆਪਾਂ ਨੂੰ ਬਹੁਤ ਵੱਡੇ ਪੱਧਰ 'ਤੇ ਲੋੜ ਹੈ ਔਰ 5 ਦਰਿਆਵਾਂ ਦੀ ਧਰਤੀ ਪੰਜਾਬ ਹੈ ਆਪਣੇ 5 ਦਰਿਆਵਾਂ ਦੇ ਨਾਂ 'ਤੇ ਧਰਤੀ ਜਾਣੀ ਜਾਂਦੀ ਹੈ ਲੇਕਿਨ ਸਰਕਾਰ ਦੁਆਰਾ ਜੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰਦੇ ਜਿੰਨੀਆਂ ਵੀ ਪਿੱਛੇ ਸਰਕਾਰਾਂ ਰਹੀਆਂ ਲਗਾਤਾਰ ਪਾਣੀ ਦੀ ਜਿਹੜੀ ਉਹ ਸਹੀ ਲੋੜਵੰਦ ਜਿਹੜੀ ਉਹ ਖੇਤੀ ਨੂੰ ਜਿਹੜੀ ਲੋੜ ਪਹੁੰਚਾਈ ਨਹੀਂ ਗਈ ਨਹਿਰਾਂ ਨਹੀਂ ਅੱਗੋਂ ਖਾਲੀਆਂ ਗਈਆਂ ਜਾਂ ਆਪਾਂ ਇਹਨਾਂ ਨੂੰ ਪ੍ਰੋਪਰ ਸਿੰਚਾਈ ਦੇ ਸਹੂਲਤ ਨਹੀਂ ਦਿੱਤੀ ਗਈ ਕੀ ਕਹਿਣਾ ਚਾਹੋਗੇ ਨਹੀਂ ਉਹ ਤਾਂ ਚਲੋ ਕੁਛ ਹੱਦ ਤੱਕ ਤਾਂ ਕਹਿ ਸਕਦੇ ਹਾਂ ਕਿ ਵੀ ਨਹਿਰਾਂ ਦੀ ਜਿਹੜੀ ਸਫਾਈ ਆ ਪ੍ਰੋਪਰ ਜਾਂ ਜਿਹੜੀਆਂ ਬ੍ਰਾਂਚ ਨਹਿਰਾਂ ਹੁੰਦੀਆਂ ਜਾਂ ਕੱਸੀਆਂ ਹੁੰਦੀਆਂ ਉਹਨਾਂ ਦੀ ਬਕਾਇਦਾ ਸਫਾਈ ਹੁੰਦੀ ਰਹੇ ਤਾਂ ਪਾਣੀ ਦਾ ਫਿਰ ਵੀ ਵਹਾਅ ਵਧੀਆ ਬਣਿਆ ਰਹਿੰਦਾ ਪਰ ਉਸ ਤੋਂ ਵੱਡਾ ਨੁਕਸ ਇਹ ਹੈ ਕਿ ਪੰਜਾਬ ਦੇ ਜਿਹੜੇ ਦਰਿਆਈ ਪਾਣੀ ਆ ਕੁੱਲ ਦਰਿਆਈ ਪਾਣੀ ਸਾਡੇ ਕੋਲ ਜਿੰਨਾ ਹੈਗਾ ਪੰਜਾਬ ਦਾ ਕੁਦਰਤੀ ਸੋਮਾ ਜਿਹੜਾ ਹੈ ਨਾ ਉਹਦਾ ਵੱਡਾ ਹਿੱਸਾ ਜਿਹੜਾ ਪਹਿਲਾਂ ਹੀ ਮਤਲਬ ਕਿ ਲੁੱਟ ਕੇ ਦੂਸਰੀਆਂ ਸਟੇਟਾਂ ਨੂੰ ਦਿੱਤਾ ਜਾ ਸਕੂ ਜਿਹੜਾ ਕਿ ਹੁਣ ਦੇਖ ਲਓ ਆ ਰਾਜਸਥਾਨ ਫੀਡਰ ਹੈ ਇਹ ਮੁਕੰਮਲ ਪਾਣੀ ਬਿਨਾਂ ਕਿਸੇ ਮੋਗਾ ਲੱਗਿਆ ਪੰਜਾਬ 'ਚ ਕੰਪਲੀਟ ਸਾਲਾ ਰਾਜਸਥਾਨ ਨੂੰ ਜਾ ਰਿਹਾ ਸਾਰਾ ਉਹਦੇ ਨਾਲ ਹੀ ਐਂ ਜਿਵੇਂ SYL ਬਣਾਈ ਸੀ ਚਲੋ ਨਹੀਂ ਚੱਲੀ ਹੈ ਨਾ ਉਹ ਪੰਜਾਬੀ ਤਕੜੇ ਰਹੇ ਉਸ ਗੱਲ 'ਤੇ ਨਹੀਂ ਚੱਲ ਸਕੀ ਉਹ ਸਾਰੀ ਹਰਿਆਣੇ ਨੂੰ ਜਾਣਾ ਸੀ ਮਤਲਬ ਵੱਡਾ ਹਿੱਸਾ ਜਿਹੜਾ ਉਹ ਰਾਜਸਥਾਨ ਅਤੇ ਹਰਿਆਣਾ ਨੂੰ ਦਿੱਤਾ ਜਾ ਚੁੱਕਾ ਅਤੇ ਪੰਜਾਬ ਦਾ ਜਿਹੜਾ ਬਣਦਾ ਹਿੱਸਾ ਪਹਿਲਾਂ ਤਾਂ ਹਿੱਸਾ ਘੱਟ ਗਿਆ ਫਿਰ ਘਟੇ ਹੋਏ ਹਿੱਸੇ 'ਚੋਂ ਵੀ ਸਾਨੂੰ ਮਤਲਬ ਕਿ ਪ੍ਰੋਪਰ ਆ ਜਿਹੜਾ ਉਹ ਨਹਿਰਾਂ ਦੀ ਜਿਹੜੀ ਹੈਗੀ ਹੈ ਸਫਾਈ ਵਗੈਰਾ ਅਤੇ ਜਾਂ ਹੋਰ ਜਿਹੜੀਆਂ ਇਹਨਾਂ ਦਾ ਸਿਸਟਮ ਹੈ ਹੈ ਨਾ ਕੱਸੀਆਂ ਦਾ ਸੂਇਆਂ ਦਾ ਉਹ ਪ੍ਰਬੰਧ ਨਾ ਹੋਣ ਕਰਕੇ ਅਤੇ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਟਿਊਬਵੈੱਲਾਂ 'ਤੇ ਨਿਰਭਰ ਕਰ ਦਿੱਤਾ ਗਿਆ ਜਾਣ ਬੁੱਝ ਕੇ ਮੋਟਰਾਂ ਦੇ ਕਨੈਕਸ਼ਨ ਜਾਣ ਬੁੱਝ ਕੇ ਦਿੱਤੇ ਗਏ ਸਸਤੇ ਔਰ
तेजी नाल दिते गए तां जो जिहड़े लोक आ उह कनैक्शनां वल हो जाण, मोटरां वल हो जाण, ट्यूबवैल चलाउण ते नहरी पाणी वल ध्यान ना देण। सो इस तरहां मतलब कि लोकां दा ध्यान हटाया गया नहरी पाणी ते नहरी पाणी दूजियां स्टेटां नूं लगातार लुट। गंग नहर की मैं सुनया सी दविंदर सिंह जी कि पहलों आपका जिहड़ा पंजाब नूं उहदा जिहड़ा जां होर इत्थे फंड दिता जांदा सीगा, लेकिन हुण तुसीं राजस्थान फीडर की गल की जां दूजा भी जिहड़ा पाणी जा रहा रिपेरियन कानून एक्ट उहदी लंघना भी की जा रही है, यह मतलब की है जे आपां गल करदे हां कोले दी जां अपना पत्थर की गल करदे हां राजस्थान वगैरह, तो वो उत्थे आपां नूं जिहड़ा उहदा देना पैंदा मुआवजा देना पैंदा जां कुछ वी हुंदा देना पैंदा सहायता आपां नूं करन, इत्थे पंजाब नाल इह वितकरा क्यों नहीं? देखो ये तो पहले दिन तो जिहड़ा केंद्र असीं कहिंदे आ पंजाब दी बस्तीवादी कलोनीअल लूट कर रहा जिवें गोरे करदे सीगे हिंदुस्तान दी उही काम इन्हां ने फड़िया है। जिहड़ी तुसीं गल कीती आ गंग कनाल दी तां आपां बजुर्गां ही सुणदे हुंदे सी वी जदों इह बणी आ ते उत्थों दा जिहड़ा महाराजा सीगा गंगा सिंह उह सिक्के नाल सिक्का जोड़ के लग्गिया सी, हुण उहदा मतलब तां इही बणदा सी बहुत वड्डे पद्धर ते उरे सिक्के तां विछाए नहीं होणेगे वी बहुत वड्डे पद्धर ते उहने उहदी जिहड़ी रॉयल्टी पंजाब सरकार नूं उस टाइम अंग्रेज़ां वेले वी पंजाब स्टेट नूं उह मिलदी सीगी। इन्होंने की किया जदों 1955 दे विच आ नहरां दा जिहड़ी राजस्थान फीडर की आपां अज्ज गल करदे आ इंदिरा गांधी कनाल राजस्थान कनाल जिहनूं इंदिरा गांधी कनाल भी कहिंदे आ इहदा समझौता लिखता, उस समझौते ते लिखिया होया वी नॉर्थ ब्लॉक च बैठ के समझौता लिखा गया, मतलब जिहड़े अफसरशाही ने लिखता उह च इक मद पाई गई है वी जिहड़ा इहदा मुआवजा है पाणी दा जिहड़ा राजस्थान जाणा वी जिवें पहलां मिलदा सी उह बाद च तय करू, ते नाल ही इन्हां ने नहरू होणां ने की किया अगले सालां दे विच कानून पास करता भी हिंदुस्तान दे विच कोई भी जिहड़ा नहर दा दरिया दा पाणी है जे इक सूबे चों दूजे जांदा उहदा दूजा सूबा किसे तों मंग नहीं कर सकदा। हुण पाणी कल्ला पंजाब दा गया, बाकी सूबिआं दा तां गया नहीं गा, क्योंकि कल्ला पंजाब दा पाणी इह सी जिहड़े इंटरस्टेट नहीं सी, कल्ला पंजाब दा बणदा सीगा पाणी दे हक। सो इह तां कुल मिला के जी केंद्र दी जिहड़ी बस्तीवादी लुट आ पंजाब दी उह 47 तों बाद जिहड़ी साडे पुरखिआं ने इहनां ते विश्वास कीता केंद्र दिल्ली वालिआं ते उदों दी कांग्रेस पार्टी दे जिहड़े इन्हां दे आगू सी उन्हां ते विश्वास कीता जां हुण उही आ गां पार्टियां कोई वी आ केंद्र दीआं तां उह विश्वासघात जिहड़ा इन्हां ने साडे नाल कीता उह इह लुट कर रहे आ। ਭਾਖੜਾ ਬਿਆਸ ਦੀ ਗੱਲ ਕਰਦੇ ਹਾਂ, ਉੱਥੇ ਵੀ ਜਿਹੜਾ ਸੈਂਟਰ ਆਪਣੇ ਹੱਕ ਜਿਤਾ ਰਿਹਾ ਵੀ ਮਦੋਂ ਦੇ ਮੈਂਬਰ ਪੰਜਾਬ ਦੇ ਘੱਟ ਕੀਤੇ ਜਾ ਰਹੇ ਆ। ਜੇਕਰ ਆਪਾਂ ਉਸ ਤੋਂ ਅੱਗੇ ਗੱਲ ਕਰਦੇ ਹਾਂ ਕਿ ਜਿਹਦਾ ਆਪਾਂ ਜਿਹੜਾ ਇਹ ਪਾਣੀਆਂ ਦੀ ਲੁੱਟ ਹੋ ਰਹੀ ਹੈ ਉੱਥੇ ਪੰਜਾਬ ਦੇ ਮੈਂ ਸੁਣਿਆ ਵੀ 150 ਤੋਂ 160 ਦੇ ਕਰੀਬ ਜਿਹੜਾ ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਸਰਕਾਰ ਨੇ ਵਕੀਲ ਰੱਖੇ ਹੋਏ ਆ, ਅਤੇ ਫਿਰ ਉਹ ਵਕੀਲਾਂ ਦਾ ਫਾਇਦਾ ਕੀ ਹੈ ਜੇਕਰ ਆਪਾਂ ਉਹ ਬਿਜਲੀ ਵੀ ਦਿੱਲੀ ਨੂੰ ਫ੍ਰੀ ਦਿੱਤੀ ਜਾ ਰਹੀ ਹੈ, ਭਾਖੜਾ ਬਿਆਸ 'ਤੇ ਵੀ ਕਬਜ਼ਾ ਹੋ ਗਿਆ, ਪਾਣੀਆਂ 'ਤੇ ਵੀ ਕਬਜ਼ਾ ਹੋ ਗਿਆ, ਫਿਰ ਪੰਜਾਬ ਸਰਕਾਰ ਨੂੰ ਤੁਸੀਂ ਕੀ ਕਹੋਗੇ? ਦੇਖੋ ਪੰਜਾਬ ਸਰਕਾਰ ਕੀ ਅੱਜ ਸਾਰਿਆਂ ਨੂੰ ਪਤਾ ਵੀ ਦਿੱਲੀ ਤੋਂ ਮੈਨੇਜ ਹੋ ਕੇ ਚੱਲ ਰਹੀ ਹੈ, ਅਤੇ ਪਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਇੱਥੋਂ ਦੇ ਆਗੂ ਆ ਜਿਹੜੇ ਇੱਥੋਂ ਦੇ ਲੀਡਰ ਆ ਵੀ ਤੁਹਾਨੂੰ ਚੁਣਿਆ ਪੰਜਾਬ ਵਾਲਿਆਂ ਨੇ, ਤੁਸੀਂ ਉਹਨਾਂ ਦੇ ਮਗਰ ਲੱਗੇ ਹੋਏ ਹੋਏ ਹੋ, ਅਤੇ ਬੜੀ ਮੈਨੂੰ ਤਾਂ ਹੈਰਾਨੀ ਹੋਈ ਕਿਉਂਕਿ ਇਹਨਾਂ ਨਾਲੋਂ ਹਿਮਾਚਲ 'ਚ ਜਿਹੜੀ ਸਰਕਾਰ ਬਣੀ ਉਹਨਾਂ ਨੇ ਪਿੱਛੇ ਜੇ ਬਿੱਲ ਲਿਆਂਦਾ ਵੀ ਜਿਹੜੇ ਉੱਥੇ ਪਣ ਬਿਜਲੀ ਪ੍ਰੋਜੈਕਟ ਆ ਜਿੰਨੇ ਵੀ ਇਹ ਡੈਮ ਆ ਉਹਨਾਂ ਤੋਂ ਜਿਹੜੀ ਬਿਜਲੀ ਬਣੂਗੀ ਉਹ 'ਤੇ ਵਾਟਰ ਸੈਸ ਲਵਾਂਗੇ, ਉਹ ਹੱਕ ਬਣਦਾ ਪ੍ਰਪੀਰੀਅਨ ਸਟੇਟ ਲੈ ਸਕਦੀ ਉੱਥੋਂ ਬਿਜਲੀ 'ਤੇ ਸੈਸ, ਅਤੇ ਇਹਨਾਂ ਨੇ ਉਲਟਾ ਕੀ ਕੀਤਾ ਉਹ ਮਤਾ ਪਾ ਕੇ ਵਿਧਾਨ ਸਭਾ 'ਚ ਉਹਨੂੰ ਰੱਦ ਕੀਤਾ। ਮੈਨੂੰ ਬੜਾ ਇਹਨਾਂ ਦੇ ਸਮਝ 'ਤੇ ਪਤਾ ਨਹੀਂ ਆਉਂਦਾ, ਪਤਾ ਨਹੀਂ ਦਿੱਲੀ ਵਾਲਿਆਂ ਤੋਂ ਨਹੀਂ ਸਮਝ ਪਾ ਰਹੇ, ਉਹ ਰੱਦ ਕਰਨ ਦੀ ਬਜਾਏ ਇਹਨਾਂ ਨੂੰ ਤਾਂ ਇਹ ਚਾਹੀਦਾ ਸੀ ਵੀ ਅਸੀਂ ਰਾਜਸਥਾਨ ਨੂੰ ਜਾਂਦੇ ਪਾਣੀ ਦੇ ਪੈਸੇ ਲਵਾਂਗੇ, ਸਾਡਾ ਹੱਕ ਬਣਦਾ, ਇੱਕ ਬਹਾਨਾ ਮਿਲਿਆ ਸੀ, ਉਲਟਾ ਉਹਨਾਂ ਨੂੰ ਰੱਦ ਕਰਨ ਲੱਗ ਗਏ। ਕਿਤੇ ਨਾ ਕਿਤੇ ਮੈਨੂੰ ਲੱਗਦਾ ਪਤਾ ਨਹੀਂ ਤਾਂ ਇਹਨਾਂ ਦੀ ਨਾ ਸਮਝੀ ਵੀ ਮੈਨੂੰ ਲੱਗਦਾ ਸਰਕਾਰ ਦੀ, ਅਤੇ ਦੂਜਾ ਇਹ ਆ ਜਿਹੜਾ ਆਪਾਂ ਨੂੰ ਸਾਫ਼ ਹੀ ਸਪਸ਼ਟ ਆ ਵੀ ਇਹ ਦਿੱਲੀ ਵਾਲਿਆਂ ਦਾ ਇਹਨਾਂ 'ਤੇ ਗਲਬਾ, ਉਹ ਜਿਵੇਂ ਕਹਿੰਦੇ ਉਵੇਂ ਬੋਲੀ ਜਾਂਦੇ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ, ਧੰਨਵਾਦ ਰਾਜਪਾਲ ਸਿੰਘ ਜੀ। ਸੋ ਮਿਸਲ ਸਤਲੁਜ ਤੋਂ ਮੇਰੇ ਨਾਲ ਜੁੜੇ ਸੀ ਵੀਰ ਦਵਿੰਦਰ ਸਿੰਘ ਔਰ ਫਾਊਂਡਰ ਮੈਂਬਰ ਰਾਜਪਾਲ ਸਿੰਘ ਜੀ। ਘੱਲ ਖੁਰਦ ਨਹਿਰਾਂ 'ਤੇ ਜਿਹੜਾ ਜੌੜੀਆਂ ਨਹਿਰਾਂ 'ਤੇ ਧਰਨਾ ਲੱਗਾ ਹੈ ਲੱਖੇ ਸਿਧਾਣੇ ਦੀ, ਔਰ ਵੱਖ ਵੱਖ ਜਿਹੜੇ ਕਿਸਾਨ ਜਥੇਬੰਦੀਆਂ ਇੱਥੋਂ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਕਾਲ ਕੀਤੀ ਕਿ ਕੱਲ੍ਹ ਨੂੰ 5 ਜਿਹੜਾ ਅਪ੍ਰੈਲ ਨੂੰ ਜਿਹੜਾ ਇੱਥੇ ਇਕੱਠ ਕੀਤਾ ਜਾ ਰਿਹਾ, ਭਾਰੀ ਇਕੱਠ ਕੀਤਾ ਜਾ ਰਿਹਾ। ਸੋ ਅਸੀਂ ਚੈਨਲ ਵੱਲੋਂ ਵੀ ਔਰ ਮਿਸਲ ਸਤਲੁਜ ਵੱਲੋਂ ਵੀ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਪੰਜਾਬ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ, ਧਾਰਮਿਕ ਜਿੰਨੀਆਂ ਵੀ ਮਜ਼ਦੂਰ ਜਥੇਬੰਦੀਆਂ, ਉਹ ਇੱਥੇ ਵੱਧ ਤੋਂ ਵੱਧ ਪਹੁੰਚਣ ਤਾਂ ਕਿ ਸਰਕਾਰ ਨੂੰ ਇਹ ਜਿਤਾਇਆ ਜਾ ਸਕੇ ਕਿ ਪੰਜਾਬ ਦੇ ਲੋਕ ਹੁਣ ਜਾਣ ਚੁੱਕੇ ਆ, ਜਾਗ ਚੁੱਕੇ ਆ, ਔਰ ਜਿਹੜਾ ਲਗਾਤਾਰ ਜਿਹੜੀ ਪਾਣੀਆਂ ਦੀ ਲੁੱਟ ਹੋ ਰਹੀ ਹੈ ਜਾਂ ਹੋਰ ਵੀ ਜਿਹੜਾ ਪੰਜਾਬ ਦੇ ਜਿਹੜੇ ਕੁਦਰਤੀ ਸਰੋਤ ਹੈਗੇ ਉਹਨਾਂ ਦੀ ਲੁੱਟ ਹੋ ਰਹੀ ਹੈ। ਸੋ ਤੁਸੀਂ ਇਸ ਤਰ੍ਹਾਂ ਸਾਡੇ ਚੈਨਲ ਸਾਡੀ ਧਰਤੀ ਸਾਡੇ ਲੋਕ ਨਾਲ ਜੁੜੇ ਰਹੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।